नर्क की जिंदगी जी रहे हैं, बहुत गरीबी। परमात्मा चाहेगा जे तो किसी च रब वस गया तो जे चंगी बननी हो तो बन जाए, नहीं तो इवें तो बिता ही जाते हो। जी असी सरकार तो मदद चाहते हाँ भी, कोई भी नहीं साड़ी सुनाई कर दे, कुछ नहीं। अज तिकर भी सानू सरकारी सहूलत मिली नहीं हैगी, बस कागता जोगी जो कुछ फार्म भर दो, जो कुछ सर्टिफिकेट जो भी करो, सानू कभी भी नहीं मिलिया कुछ भी। फ्लैश नहीं, कोई बाथरूम नहीं, सानू कोई कमरा नहीं, कोई पानी की सहूलत नहीं हैगी साढ़े घर के। बिल तो वह भी सानू इन्हों ना एक बल्ब का ही भेजी जाते हैं, कोई मोटर नहीं घर हैगी। नर्क दी जिंदगी जी रहे हैं, बहुत गरीबी थले दबे। हां जी हां जी, असीं जी तीनों गुजारा करना, दस पंजा दिन चीजा लिया लिया गुजारा कर लईदा। खंड भी लियानी, पत्ती भी लियानी, दुध भी, सोजियां भी इन्नियां महंगियां। सुनाईया तो बहुत दुनिया सुनी दया खबर, पर साडे तिकर अज तिकर कोई सहूलत नहीं सरकार दी पहुंची हैगी। कोई नहीं सानू सरकारी सहूलत मिली हैगी, ना कोई कोठे दी, ना फ्लैश बाथरूम दी, ना कोई पानी दी। परमात्मा चाहेगा जे तो किसी च रब वस गया तो जे चंगी बननी हो तो बन जाए, नहीं तो इवें तो बिता ही जाते हो। बच्चा तो हूं वेखो जो किए चली जाता चलाई जाने, अगे जो बच्चे हो गए तो बच्चे जे तो आपकी कुछ सोच समझ च सही चल गया तो ठीक है, तो नहीं तो फिर जिम्मे असि गुजारा कर दे भी कर लैन गए, और फिर की करा जाए। हाँ जी जी, असि सरकार तो एक झुग्गी दे विच रह रहे हैं, तो पांच जी सियाल का महीना गुजारा कर रहे हैं। कोई समाज सेवक आ के साड़ी बाँ फड़े, साड़ी मदद करे गरीब परिवार की, हैंडीकैप परिवार की। हैंडीकैप मेरा बच्चा भी हैंडीकैप है। किस तरह का पालन पोषण कर, पालन पोषण जी सर जी करना की है, 300 रुपया दिहाड़ी कमाई दी, कमाने वाले बंदे हैं, तो हौली हौली गुजारा करी जाइए, तो टाइम पास की जाने असं, जिमें कोई कह दिता तो चल जाइए, नहीं तो घर बैठे रही, और यही तो करना अलग। तो बाकी सरकार अं भी चाहते हैं कि एक बच्चा भी हैंडीकैप है, गांव परिवार भी हैंडीकैप है, मैं ही हैंडीकैप है, कोई साढ़े को सहूलत नहीं हैगी। कोई जो कोई जाना होंगे, कोई साढ़े को टुटा ठेला है, तो उन्हें जाइए शहर चाहनी, आ ही जाइए बस लैके तुरी जाइए, तुर जाइए जी। अभी तो असं दिहाड़ी मजदूरी करते सर जी, दिहाड़ी मजदूरी करने वाले बंदे हाँ। पहला केले को लाल छड़ी थे, माड़ी मोटी सब्जी सुजी छड़ी। सरकार वालों जड़ियां सहूलत आ रही हैं गरीबों वास्ते, वो तुहानू इत्थे पहुंच रही हैं? नहीं पहुंचदी सर जी, साढ़े तक कोई सरकार तक कागजात च ही रह जांदियां ने।
ਅਸੀਂ ਤਾਂ ਚਲੋ ਆਉਂਦੇ ਕਹਿ ਦਿੰਦੇ ਆ ਜਾਂਦੀਆਂ ਨੇ ਪਰ ਨਹੀਂ ਉਹ ਕਾਗਜ਼ਾਂ 'ਚ ਕੀ ਅਸੀਂ ਇੱਕ ਦੋ ਵਾਰੀ ਕਹਿ ਪਰ ਨਹੀਂ ਸਾਡੀ ਸੁਣਾਈ ਹੋਈ ਅਸੀਂ ਡੀ ਸੀ ਤੱਕ ਵੀ ਪਹੁੰਚੇ ਹਾਂ ਮੰਤਰੀਆਂ ਤੱਕ ਵੀ ਪਹੁੰਚੇ ਹਾਂ ਕਹਿੰਦੇ ਕਰ ਦਿਆਂਗੇ ਪਰ ਕੋਈ ਨਹੀਂ ਸਾਡੀ ਗੱਲ ਸੁਣਦਾ ਉਦੋਂ ਵੋਟਾਂ ਲੈਣ ਆਉਂਦੇ ਭਾਵੇਂ ਉਹ ਆਸ਼ਵਾਸਨ ਦਿੰਦੇ ਨੇ ਕੋਈ ਹਾਂਜੀ ਉਦੋਂ ਵੋਟਾਂ ਦੇ ਵਾਅਦਾ ਕਰ ਜਾਂਦੇ ਕਦੇ ਤੁਹਾਡੇ ਘਰੇ ਹੁਣ ਵੋਟਾਂ ਪੈ ਜਾਣਗੀਆਂ ਤੁਹਾਡੇ ਘਰੇ ਮੋਟਰ ਲਵਾ ਦਾਂਗੇ ਨਲਕੇ ਲਵਾ ਦਾਂਗੇ ਕੋਈ ਕੁਛ ਸੁਣਾਈ ਨਹੀਂ ਅਸੀਂ ਤਾਂ ਪਾਣੀ ਵੀ ਲੋਕਾਂ ਦੇ ਘਰੋਂ ਭਰੀਦਾ ਤੇ ਮੈਂ ਦਸਲੇ ਨਾਲ ਭਰ ਲਈ ਕੋਈ ਭਰਾ ਦਿੰਦਾ ਠੀਕ ਹੈ ਨਹੀਂ ਤਾਂ ਨਹੀਂ ਉਵੇਂ ਗੁਜ਼ਾਰਾ ਕਰੀਦਾ ਬਿੱਲ ਜਿਹੜਾ ਆਇਆ ਤੁਹਾਨੂੰ ਕਿਸ ਤਰ੍ਹਾਂ ਆਇਆ ਬਿੱਲ ਸਾਨੂੰ ਸਰ ਜੀ ਇਹ ਬਿੱਲ ਆਇਆ ਐਤਕੀ ਪਹਿਲਾਂ ਦਾ 1600 ਕੱਲਿਆ ਕੀ ਚੱਲਦਾ ਕੀ ਤੁਹਾਡੇ ਕੋਲ ਸਾਡੇ ਕੋਲ ਚੱਲਦਾ ਕੀ ਸੀ ਇੱਕ ਚੱਲਦਾ ਇਹ ਬਲਬ ਹੈ ਤੇ ਇੱਕ ਟੀਵੀ ਬਸ ਆਹ ਸਾਡੇ ਕੋਲ ਚੀਜ਼ਾਂ ਨੇ ਹੋਰ ਕੋਈ ਸਾਡੇ ਕੋਲ ਚੀਜ਼ ਹੈ ਕਿੰਨਾ ਬਿੱਲ ਪਾਇਆ ਬਿੱਲ ਐਤਕੀ ਸਾਨੂੰ 2000 ਦੇ ਕੱਲਤਾ ਅੱਗੇ 1600 ਰੁਪਇਆ ਕੱਲਤਾ ਮਸਾਂ ਹੀ ਮੁਸ਼ਕਲ ਨਾਲ 500 ਰੁਪਇਆ ਤਾਰਿਆ ਤੇ ਉਨੀ ਤਰਨ ਜੋਗੇ ਤੇ ਸਰਕਾਰ ਨੂੰ ਇਹ ਜਾਣੇ ਵੀ ਸਾਨੂੰ ਇੰਨਾ ਬਿੱਲ ਕਿਉਂ ਕਰਦੇ ਕੀ ਵਜ੍ਹਾ ਹਾਂਜੀ ਸਾਡੇ ਏਸੀ ਤਾਂ ਨਹੀਂ ਚੱਲਦਾ ਸਰ ਜੀ ਅਸੀਂ ਤਾਂ ਝੁੱਗੀ ਦੇ ਵਿੱਚ ਵੇਖ ਲਓ ਏਸੀ ਲੱਗਾ ਤੇ ਵੇਖ ਲੈਣ ਆਣ ਕੇ ਅਸੀਂ ਤਾਂ ਫਿਰ ਬੈਠੇ ਹਾਂ ਝੁੱਗੀ 'ਚ ਜਦੋਂ ਮੀਂਹ ਪੈਂਦਾ ਤੇ ਭਾਂਡੇ ਚੱਕ ਚੱਕ ਕਦੇ ਉੱਧਰ ਰੱਖੀ ਤੇ ਕਦੇ ਛੱਤ 'ਚ ਬਚਾਈ ਦੇ ਬੱਚਿਆਂ ਨੂੰ ਤੇ ਕੋਈ ਗੁਜ਼ਾਰਾ ਨਹੀਂ ਸਾਡਾ ਹੋ ਰਿਹਾ ਅਸੀਂ ਤਾਂ ਵੇਖੀ ਤਾਂ ਚਲੋ ਜੇ ਸਰਕਾਰ ਨੂੰ ਮਨਜ਼ੂਰ ਹੈ ਸਰ ਕਿਵੇਂ ਸੋਚਦੇ ਹੋ ਸਰਕਾਰ ਨੂੰ ਵੀ ਤੁਸੀਂ ਇੰਨੀਆਂ ਮਿੰਨਤਾਂ ਕੀਤੀਆਂ ਜਾਂ ਸਰਕਾਰ ਵੱਲੋਂ ਗਰੀਬਾਂ ਨੂੰ ਸਹੂਲਤਾਂ ਆਉਂਦੀਆਂ ਉਹ ਨਹੀਂ ਮਿਲਦੀਆਂ ਸਰਕਾਰ ਆਉਂਦੇ ਨੇ ਕਿਵੇਂ ਦੇਖਦੇ ਹੋ ਜੀ ਅੱਗੇ ਜੇ ਵੋਟਾਂ ਵੇਲੇ ਆਉਣਗੇ ਸਰ ਜੀ ਬਾਅਦ 'ਚ ਸਾਡੀ ਕੋਈ ਸੁਣਾਈ ਨਹੀਂ ਸੁਣਦੇ ਨਹੀਂ ਸਰ ਜੀ ਕੋਈ ਨਹੀਂ ਵੜਦਾ ਅਸੀਂ ਤਾਂ ਸਰਕਾਰ ਨੂੰ ਹੀ ਕਹਿੰਦੇ ਵੀ ਆਉਂਦਾ ਜਦੋਂ ਦਾਅਵੇ ਕਰ ਜਾਂਦਾ ਮੁੜ ਕੇ ਕੋਈ ਵੜਦਾ ਨਹੀਂ ਜਦੋਂ ਵੋਟਾਂ ਲੈਣੀਆਂ ਉਦੋਂ ਆ ਜਾਣਗੇ ਬਾਅਦ 'ਚ ਉਹਨਾਂ ਸ਼ਕਲ ਦਿਖਾਉਣੀ ਨਹੀਂ ਸਰ ਇੱਕ ਵਾਰੀ ਚਿਹਰਾ ਵਿਖਾਉਂਦੇ ਨੇ ਹਾਂਜੀ ਇੱਕ ਵਾਰੀ ਚਿਹਰਾ ਵਿਖਾਉਂਦੇ ਬਾਅਦ 'ਚ ਨਹੀਂ ਆਏ ਸਾਡੇ ਨਾ ਜੀ ਸਾਨੂੰ ਪਤਾ ਹੀ ਨਹੀਂ ਸਾਡੇ ਵਾਸਤੇ ਵੋਟ ਲੈਣ ਆਇਆ ਤਾਂ ਅਸੀਂ ਤਾਂ ਕਹਿਣਾ ਸਾਡੇ ਵਾਸਤੇ ਮੰਤਰੀ ਸਾਰੇ ਮੰਤਰੀ ਨੇ ਜਦੋਂ ਇਕੱਠੇ ਹੋ ਕੇ ਆ ਗਏ ਤਾਂ ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਅਸੀਂ ਸਰਕਾਰ ਨੂੰ ਇਹ ਕਹਿੰਦੇ ਸਾਨੂੰ ਕੋਈ ਮਦਦ ਦਿਓ ਅਸੀਂ ਤਾਂ ਮਦਦ ਮੰਗਦੇ ਹਾਂ ਇੱਕ ਮਕਾਨ ਦੀ ਮਦਦ ਮੰਗ ਰਹੇ ਪਾਣੀ ਦੀ ਮੰਗਣੇ ਸੁਧਾਰ ਮੰਗਣੇ ਸਾਨੂੰ ਕੋਈ ਮਦਦ ਮਿਲੇ ਸਾਨੂੰ ਕੁਝ ਕੁਝ ਹੋਰ ਸੇਵਾਵਾਂ ਮਿਲਣ ਸਾਨੂੰ ਸਰਕਾਰੀ ਸੇਵਾਵਾਂ ਸਾਡੇ ਤੱਕ ਆਉਂਦੀਆਂ ਨਹੀਂ ਤਾਂ ਅਸੀਂ ਇਹੀ ਅਪੀਲ ਕਰਦੇ ਪਏ ਸਰਕਾਰ ਅੱਗੇ ਸਮਾਜ ਸੇਵੀ ਸੰਸਥਾਵਾਂ ਨੂੰ ਕੀ ਕਹਿਣਾ ਚਾਹੁੰਦੇ ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਕੋਈ ਸਾਡੀ ਬਾਹ ਫੜੇ ਕੋਈ ਸਾਡੀ ਸੇਵਾ ਹੋਈ ਕਰੇ ਅਸੀਂ ਤਾਂ ਉਹਨਾਂ ਨੂੰ ਵੀ ਚਾਹੁੰਦੇ ਹਾਂ ਸਮਾਜ ਸੇਵਕਿਆਂ ਨੂੰ ਵੀ ਕਹਿੰਦੇ ਹਾਂ ਸਾਡੀ ਤਾਂ ਇਹ ਅਪੀਲ ਹੈ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਸੀਮਾ ਸੰਧੂ ਹੈ ਔਰ ਮੈਂ ਫਿਰੋਜ਼ਪੁਰ ਡਿਸਟ੍ਰਿਕਟ ਫਿਰੋਜ਼ਪੁਰ ਔਰ ਵਿਲੇਜ ਡੁਮਨੀਵਾਲਾ ਤੋਂ ਬਿਲੋਂਗ ਕਰਦੀ ਹਾਂ ਸਰ ਵਿਕਰਮਜੀਤ ਔਰ ਵਿਕਰਮਜੀਤ ਵੀਰ ਜੀ ਹੋਣੀ ਸਾਡੇ ਨੇਬਰ ਹੀ ਨੇ ਔਰ ਇਹਨਾਂ ਨੂੰ ਕਾਫੀ ਮਤਲਬ ਜਿਹੜੇ ਇਹਨਾਂ ਦੀ ਕੰਡੀਸ਼ਨ ਖਰਾਬ ਹੈ ਔਰ ਇਹਨਾਂ ਕੋਲ ਨਾ ਤਾਂ ਚੱਜ ਦਾ ਮਕਾਨ ਹੀ ਹੈਗਾ ਜਿਹਦੇ ਵਿੱਚ ਦੋ ਵਕਤ ਦਾ ਜਿਹੜਾ ਆਪਣਾ ਟਾਈਮ ਸਪੈਂਡ ਕਰ ਪਾਉਣ ਔਰ ਨਾ ਹੀ ਇਹਨਾਂ ਕੋਲ ਕੋਈ ਕਾਰੋਬਾਰ ਕਰਨ ਵਾਸਤੇ ਕੋਈ ਇਹਨਾਂ ਦਾ ਮਤਲਬ ਹੈ ਇਹਨਾਂ ਦੇ ਕੋਲ ਇਸ ਵਜ੍ਹਾ ਕਰਕੇ ਸਰ ਇਹਨਾਂ ਦਾ ਕਾਫੀ ਮਤਲਬ ਜਿਹੜਾ ਹੈਗਾ ਸਿਸਟਮ ਲੋਅ ਲੈਵਲ 'ਤੇ ਚੱਲ ਰਿਹਾ ਜਾਂ ਤਾਂ ਇਹਨਾਂ ਨੂੰ ਸਰਕਾਰ ਮਦਦ ਦੇਵੇ ਜਾਂ NRI ਕੋਈ ਵੀ ਬ੍ਰਦਰ ਸਿਸਟਰ ਵੱਲੋਂ ਇਹਨਾਂ ਨੂੰ ਹੈਲਪ ਕੀਤੀ ਜਾਵੇ ਤਾਂ ਕਿ ਆਪਣਾ ਜਿਹੜਾ ਕਾਰੋਬਾਰ ਵਧੀਆ ਕਰ ਪਾਉਣ ਇਹ ਕੰਮ ਕੀ ਕਰਦੇ ਨੇ ਸਰ ਕੰਮ ਕੋਈ ਨਹੀਂ ਕਰਦੇ ਮਿਹਨਤ ਮਜ਼ਦੂਰੀ ਇਹਨਾਂ ਤੋਂ ਹੋ ਨਹੀਂ ਪਾਉਂਦੀ ਕਿਉਂਕਿ ਦੋਨੋਂ ਹੈਂਡੀਕੈਪ ਨੇ ਔਰ ਇਹਨਾਂ ਦਾ ਇੱਕ ਬੱਚਾ ਹੈ ਉਹ ਵੀ ਹੈਂਡੀਕੈਪ ਹੈ ਹਾਂਜੀ ਸਰ ਬਿਲਕੁਲ ਸਰ ਬਿਲਕੁਲ ਸਰ ਇਹਨਾਂ ਨੂੰ ਕਿਸੇ ਵੱਲੋਂ ਵੀ ਕੋਈ ਹੈਲਪ ਨਹੀਂ ਮਿਲਦੀ ਕਦੇ ਵੀ ਇਹਨਾਂ ਨੂੰ ਕੋਈ ਵੀ ਹੈਲਪ ਨਹੀਂ ਮਿਲੀ ਕਾਫੀ ਟਾਈਮ ਤੋਂ ਇਹਨਾਂ ਦੇ ਲਈ ਅਪਰੋਚ ਵੀ ਕੀਤੀ ਅਸੀਂ ਕਾਫੀ ਜਗ੍ਹਾ 'ਤੇ ਬਟ ਕਿਸੇ ਨੇ ਵੀ ਇਹਨਾਂ ਦਾ ਹੱਥ ਨਹੀਂ ਫੜਿਆ ਕਿਸੇ ਨੇ ਵੀ ਇਹਨਾਂ ਦੀ ਹੈਲਪ ਨਹੀਂ ਕੀਤੀ ਸੋ ਇਹਨਾਂ ਨੂੰ ਹੈਲਪ ਦੀ ਜ਼ਰੂਰਤ ਆ ਨਾ ਹੀ ਤਾਂ ਇਹਨਾਂ ਦੇ ਘਰ ਦੇ ਵਿੱਚ ਪਾਣੀ ਦਾ ਕੋਈ ਵਿਕਾਸ ਹੈਗਾ ਪਾਣੀ ਵੀ ਵਿਚਾਰੇ ਇੱਕ ਹੈਗੇ ਹੈਂਡੀਕੈਪ ਨੇ ਔਰ ਪਾਣੀ ਵੀ ਕਦੇ ਨਾ ਕਦੇ ਕਦੀ ਕਿਸੇ ਘਰੋਂ ਦੋ ਬਾਲਟੀਆਂ ਲੈਂਦੀਆਂ ਕਦੀ ਕਿਸੇ ਘਰ ਤੋਂ ਕਦੀ ਮੇਰੇ ਨਾਲ ਹੀ ਮੈਂ ਘਰ ਇਹਨਾਂ ਦੇ ਗੁਆਂਢਣੀ ਹਾਂ ਔਰ ਮੈਂ ਕਦੇ ਇਹਨਾਂ ਨੂੰ ਪਾਈਪ ਲਾ ਕੇ ਇਹਨਾਂ ਨੂੰ ਪਾਣੀ ਦਿੰਦੀ ਹਾਂ ਮਤਲਬ ਕਾਫੀ ਮਤਲਬ ਇਹਨਾਂ ਦੀ ਜਿਹੜੀ ਕੰਡੀਸ਼ਨ ਹੈ ਸਰ ਕੋਈ ਇਹਨਾਂ ਦੇ ਕੋਲ ਸਾਧਨ ਨਹੀਂ ਹੈ ਕਦੀ ਖਾਂਦੇ ਆ ਕਦੀ ਨਹੀਂ ਖਾਂਦੇ ਬਸ ਇੱਦਾਂ ਹੀ ਹੈ ਇਹਨਾਂ ਦਾ ਸਿਸਟਮ ਸਰ ਕਾਫੀ ਵੀਕ ਨੇ ਕਰੋ ਸੋ ਇਹਨਾਂ ਨੂੰ ਹੈਲਪ ਕੀਤੀ ਜਾਵੇ NRI ਵੀਰਾਂ ਵੱਲੋਂ ਕੋਈ ਹੈਲਪ ਕੀਤੀ ਜਾਵੇ ਜਾਂ ਇਹਨਾਂ ਨੂੰ ਸਰਕਾਰ ਵੱਲੋਂ ਕਿਸੇ ਵੀ ਭੈਣ ਭਰਾ ਵੱਲੋਂ ਇਹਨਾਂ ਦੀ ਹੈਲਪ ਕੀਤੀ ਜਾਵੇ ਤਾਂ ਕਿ ਇਹ ਜਿਹੜਾ ਆਪਣਾ ਦੋ ਵੇਲੇ ਦੀ ਰੋਟੀ ਵਧੀਆ ਤਰੀਕੇ ਨਾਲ ਖਾ ਪਾਉਣ ਕਰਤਾਰ ਸਿੰਘ ਮੇਰਾ ਨਾਂ ਕਿੱਥੋਂ ਰਹਿਣ ਵਾਲੇ ਹੋ ਡੁਮਣੀ ਵਾਲਾ ਕੀ ਕਹਿਣਾ ਚਾਹੁੰਦੇ ਗਰੀਬ ਪਰਿਵਾਰ ਹੈਂਡੀਕੈਪ ਪਰਿਵਾਰ ਹਾਂਜੀ ਇਹ ਗਰੀਬ ਪਰਿਵਾਰ ਹੈਗਾ ਇਹਨਾਂ ਕੋਈ ਸਹਾਇਤਾ ਨਹੀਂ ਹੈਗੀ ਕੋਈ ਨਲਕਾ ਨਹੀਂ ਕੁਛ ਨਹੀਂ ਗੁਜ਼ਾਰਾ ਨਹੀਂ ਗੁਜ਼ਾਰਾ ਕਿੰਨੀ ਦੇਰ ਤੋਂ ਪਰਿਵਾਰ ਇੱਥੇ ਰਹਿ ਰਿਹਾ ਇਹਨੂੰ ਵੀ ਹੋ ਗਏ 40 ਸਾਲ ਇੱਥੇ ਰਹਿੰਦੇ ਹੋ ਇੱਥੇ ਹਾਂਜੀ ਕੋਈ ਸਰਕਾਰਾਂ ਇਹਨਾਂ ਦੀ ਨਾ ਨਾ ਕੁਛ ਨਹੀਂ ਕਰਦੀ ਸਰਕਾਰ ਕਿਸੇ ਕੰਮ ਜੋਗੀ ਵੀ ਨਹੀਂ ਗੀ ਸਰਕਾਰਾਂ ਕਹਿੰਦੀਆਂ ਪੱਕੇ ਮਕਾਨ ਬਣਾ ਪੱਕ ਨਹੀਂ ਕਿਸੇ ਇੱਕ ਇੱਟ ਵੀ ਨਹੀਂ ਲਾਈ ਕਿਸੇ ਵਾਰ ਦੱਸੋ ਕੀ ਹੋਏ ਇਹ ਕਿਸ ਤਰ੍ਹਾਂ ਝੁੱਗੀ 'ਚ ਰਹਿ ਰਹੇ ਨੇ ਕਿਆ ਝੁੱਗੀ ਆ ਇਹੋ ਝੁੱਗੀ ਵਿਚਾਰਿਆਂ ਕੋਲ ਸਰਦੀਆਂ ਆਉਣ ਗਰਮੀਆਂ ਆਉਣ ਕਿਸ ਤਰ੍ਹਾਂ ਇਸੇ ਜੀ ਬਸ ਹਾਂਜੀ ਕੋਈ ਕੰਮ ਨਹੀਂ ਇਹਨਾਂ ਵਿਚਾਰਿਆਂ ਦਿਹਾੜੀ ਮਿਲਣ ਵਾਲੇ ਬੰਦੇ ਸਾਰੇ ਕੰਮ ਵਾ ਦਿਹਾੜੀ ਹੈ ਜ਼ਿਮੀਂਦਾਰਾਂ ਦਿਹਾੜੀ ਕਰਦੇ 300 ਰੁਪਏ ਦਿਹਾੜੀ ਹਰੇ ਕੋਈ ਕੋਈ ਆਉਂਦੀ ਕਦੀ ਨਹੀਂ ਆਉਂਦੀ ਇਹਦੀ ਕੋਈ ਰਿਕਾਰਡ ਕਰਕੇ ਨਹੀਂ ਦਿੰਦੇ ਜੇ ਕੀ ਕਰ ਇਹ ਹੁਣ ਕੀ ਪਤਾ ਨਹੀਂ ਲੱਗਦਾ ਕਿਉਂ ਨਹੀਂ ਦਿੰਦੇ ਵੀ ਜੇ ਕੋਈ ਆ ਜਾਂਦਾ ਕਹਿਣ ਵਾਸਤੇ ਤਾਂ ਫਿਰ ਵਿਚਾਰਾ ਚਲੇ ਜਾਂਦੇ ਆ ਜੇ ਨਹੀਂ ਪਾਉਂਦਾ ਤਾਂ ਘਰ ਬੈਠੇ ਰਹਿੰਦੇ ਆ ਕੋਈ ਨਹੀਂ ਇਹਦੀ ਬਾਂਹ ਫੜਨ ਨੂੰ ਨਾ ਕੋਈ ਨਹੀਂ ਤਿਆਰ ਹੈਗਾ ਕੋਈ ਵੀ ਕੀ ਹੁਣ ਕਹਿਣਾ ਚਾਹੁੰਦੇ ਇਹਨਾਂ ਲਈ ਵੀ ਇਹਨੇ
ਤੇ ਨਾ ਕੋਈ ਸਰਪੰਚ ਜਦੋਂ ਵੀ ਕੋਈ ਬੰਦਾ ਕੋਈ ਵੀ ਅਦਾਰੇ ਲਾ ਕੇ ਤੁਰ ਜਾਂਦਾ ਨਾ ਕੋਈ ਐਮ ਐਲ ਏ ਮੌਕੇ 'ਤੇ ਪਹੁੰਚਦਾ ਜਦੋਂ ਵੋਟਾਂ ਲਾਉਣੀਆਂ ਨੇ ਉਦੋਂ ਤਾਂ ਆਣ ਕੇ ਤਾਂ ਕਹਿੰਦੇ ਤੁਹਾਡਾ ਮਕਾਨ ਨਹੀਂ ਪੈ ਜੂਗਾ ਨਾ ਇਹਨਾਂ ਨੂੰ ਕੋਈ ਪਾਣੀ ਦੀ ਸੁਵਿਧਾ ਨਾ ਇਹਨਾਂ ਨੂੰ ਕੋਈ ਸਰਕਾਰ ਦੇ ਰਹੀ ਨਾ ਕੋਈ ਪ੍ਰਾਈਵੇਟ ਏਜੰਸੀ ਇਹਨਾਂ ਨੂੰ ਕੋਈ ਮਦਦ ਦੇ ਰਹੀ ਇਹ ਕੋਈ ਆਹ ਝੁੱਗੀ ਦੇ ਵਿੱਚ ਗੁਜ਼ਾਰਾ ਕਰਦੇ ਨੇ ਜਦੋਂ ਮੀਂਹ ਪੈਂਦਾ ਹੈ ਜਾਂ ਕੋਈ ਆਫਤ ਆਉਂਦੀ ਹੈ ਤਾਂ ਇਸੇ 'ਚ ਹੀ ਵਿਚਾਰੇ ਰੋਟੀ ਬਣਾਉਂਦੇ ਨੇ ਅਤੇ ਇਸੇ 'ਚ ਹੀ ਇਹ ਰਹਿੰਦੇ ਨੇ ਇਹਨਾਂ ਨੂੰ ਕੋਈ ਵੀ ਸਰਕਾਰ ਵੱਲੋਂ ਮਦਦ ਨਹੀਂ ਦਿੱਤੀ ਜਾ ਰਹੀ ਅਤੇ ਜੇ ਅੱਬਲ ਤਾਂ ਇਹਨਾਂ ਨੂੰ ਕੋਈ ਦਿਹਾੜੀ ਮਿਲਦੀ ਨਹੀਂ ਵਿਚਾਰਿਆਂ ਨੂੰ ਜੇ ਮਿਲਦੀ ਤਾਂ ਬੜੀ ਮੁਸ਼ਕਲ ਨਾਲ ਮਿਲਦੀ ਅਤੇ ਉਹਦੇ ਨਾਲ ਹੈਂਡੀਕੈਪ ਨੇ ਹੈਂਡੀਕੈਪ ਵੀ ਕਹਿੰਦੇ ਅਗਲੇ ਇੱਕ ਹਫ਼ਤੇ ਤਰ੍ਹਾਂ ਅਤੇ ਇਸ ਕਰਕੇ ਅੱਧੇ ਤੋਂ ਅੱਧੀ ਦਿਹਾੜੀ ਦਿੰਦੇ 200 ਰੁਪਇਆ ਦਿਹਾੜੀ ਦਿੰਦੇ ਨੇ 200 ਦਿਹਾੜੀ ਨਾਲ 5 ਜੀਆਂ ਦਾ ਕਿਵੇਂ ਪੂਰਾ ਹੋ ਸਕਦਾ ਅਤੇ ਸਰਕਾਰ ਇਹਦੇ ਵੱਲ ਕੋਈ ਖਿਆਲ ਨਹੀਂ ਕਰਦੀ ਜੇ ਕੋਈ ਸਾਡੇ ਵੱਲੋਂ ਪਿੰਡ 'ਚੋਂ ਵੀ ਕੋਈ ਆਉਂਦੀ ਹੈ ਤਾਂ ਇਹਨੂੰ ਪਿੱਛੇ ਕੀਤਾ ਜਾਂਦਾ ਕੋਈ ਵੀ ਇਹਨੂੰ ਸਹਾਇਤਾ ਨਹੀਂ ਦੇ ਰਹੀ ਅਤੇ ਜਦੋਂ ਵੀ ਕੋਈ ਆਫਤ ਉਫਤ ਆਉਂਦੀ ਇਹਨਾਂ ਨੂੰ ਵਿਚਾਰਾਂ ਨੂੰ ਇਸੇ 'ਚ ਹੀ ਗੁਜ਼ਾਰਾ ਕਰਨਾ ਪੈਂਦਾ ਇਹਨਾਂ ਦਾ ਪਾਣੀ ਦਾ ਅਰੇਂਜਮੈਂਟ ਵੀ ਲੈਣੀ ਪਾਣੀ ਦਾ ਅਰੇਂਜਮੈਂਟ ਵੀ ਇਹਨਾਂ ਨੂੰ ਹੈ ਨਹੀਂ ਕਿਸੇ ਘਰੋਂ ਕਦੀ ਦੋ ਘਰ ਉੱਧਰੋਂ ਭਰੀ ਦੋ ਕਿ ਦਿਨ ਇੱਧਰੋਂ ਭਰਿਆ ਇਸ ਕਰਕੇ ਇਹਨਾਂ ਦੀ ਕੋਈ ਸਰਕਾਰ ਵੱਲੋਂ ਮਦਦ ਜਾਂ ਕਿਸੇ NRI ਵੱਲੋਂ ਮਦਦ ਕੀਤੀ ਹੈ ਅਤੇ ਮੈਂ ਉਹਨਾਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਅਤੇ ਆਪਦਾ ਵੀ ਮੀਡੀਆ ਵਾਲਿਆਂ ਦਾ ਵੀ ਧੰਨਵਾਦੀ ਹਾਂ ਕਿ ਇਹਨਾਂ ਦੀ ਸਰਕਾਰ ਵੱਲੋਂ ਜਿਹੜੇ ਹੈਗੇ ਗਰੀਬਾਂ ਵਾਸਤੇ ਜਿਹੜੇ ਮੈਂ ਕਿ ਮਕਾਨ ਬਣਾਉਣ ਵਾਸਤੇ ਜਾਂ ਸਾਰੇ ਪੈਸੇ ਆ ਰਹੇ ਨੇ ਜਾਂ ਉਹ ਇੱਥੋਂ ਤੱਕ ਪਹੁੰਚ ਨਹੀਂ ਰਹੇ ਸੁੱਖ ਸੁਵਿਧਾ ਨਹੀਂ ਕੋਈ ਵੀ ਇਹਨਾਂ ਨੂੰ ਸਰਕਾਰ ਵੱਲੋਂ ਮਦਦ ਮਿਲ ਹੀ ਨਹੀਂ ਰਹੀ ਸਰਕਾਰ ਤਾਂ ਬਹੁਤ ਬਿਆਨਬਾਜ਼ੀ ਕਰਦੀ ਵੀ ਅਸੀਂ ਗਰੀਬਾਂ ਨੂੰ ਉਹ ਕਰਤਾ ਮਕਾਨ ਪਾਤੇ ਟੂਟੀਆਂ ਲਾਤੀਆਂ ਟਿਊਬਲ ਲਾਤੇ ਇੱਥੇ ਤਾਂ ਵਿਚਾਰਨ ਦੇ ਵਾਸਤੇ ਨਲਕਾ ਵੀ ਹੈ ਨਹੀਂ ਮਹਾਨ ਤਜਰਬਾ ਸਵਾਮੀ ਸ਼ੁਕਰਾਚਾਰੀਆ ਮਾਂ ਕਾਲੀ ਉਪਾਸਕ ਤਾਂਤਰਿਕ ਵਿਧੀ ਨਾਲ ਪਾਓ 100% ਗਰੰਟੀ ਨਾਲ ਹਰ ਪਰੇਸ਼ਾਨੀ ਦਾ ਹੱਲ ਪਤੀ ਪਤਨੀ ਚ ਝਗੜਾ ਪ੍ਰੇਮ ਵਿਆਹ ਚ ਰੁਕਾਵਟ ਸੌਧਨ ਦੁਸ਼ਮਣ ਦਾ ਖਾਤਮਾ ਵਿਦੇਸ਼ ਚ ਪੱਕਾ ਹੋਣਾ ਕੀਤਾ ਕਰਾਇਆ ਗੁਪਤ ਵਸ਼ੀਕਰਨ ਕਰਾਓ ਰੁੱਸੇ ਪ੍ਰੇਮੀ ਪ੍ਰੇਮਿਕਾ ਨੂੰ ਆਪਣੇ ਬਸ ਚ ਕਰੋ ਲਾਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਲੁੱਟੋ ਮੈਕਸ ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ ਸੰਪਰਕ ਕਰੋ 98 729 0 14 31